अस्सलाम वालेकुम। उम्मीद करता हूँ अल्लाह ताला के फजल और करम से आप सब खैरियत से होंगे। अल्हम्दुलिल्लाह मैं भी ठीक ठाक हूँ। तो कुछ दिनों से मेरी जो पहली वीडियो वायरल हुई है उस पर SMS आ रहे थे कि चुट्टी क्या हालात हैं, TRC बन रही है या नहीं बन रही। तो इस सिलसिले में ये वीडियो हम बना रहे हैं कि चुट्टी के हालात के बारे में, कि यहाँ के हालात कैसे हैं, TRC जो कार्ड होता है यहाँ का, यहाँ पे किमली कहते हैं पाकिस्तान में, TRC कहते हैं, वो बन रही या नहीं बन रही, और इलीगल जो आ रहे हैं उनके लिए क्या रूल है, यहाँ पे काम की क्या नियत है, काम कहाँ से कैसा होता है, कैसे मिलता है, ठीक है। और ये भाई मुझसे भी ज़्यादा पुराने हैं, इनको ज़्यादा अर्सा हो गया, मैं तो नया हूँ, ठीक है। लेकिन मैं भी जब से आया हूँ 3-4 महीने हो गए, मुझे भी सब समझ आ गई अल्हम्दुलिल्लाह। तो इस सिलसिले में ये वीडियो हम बना रहे हैं। अरे साहब नसीब भाई, नसीब भाई, हाँ जी, की हाल चाल ने, ठीक हो सारे भरा? भाई जी, ए जी वीडियो है ना, तकरीबन तुर्की दे विच जेड़े मतलब हालात ने उन्होंने बारे बनाई जा रही है, भाई की हालात ने, की मतलब कम कारोबार ने, की बचत है, की हिसाब किताब है सारा। तो तकरीबन जानी सन इतने भाई रन तो जो 4-5 महीने हुए ना, मैंने तकरीबन जानी साल तो उत्ते हो गया। आज तो पहला तकरीबन 5-6 महीने जानी, 6 महीने 8 महीने 10 महीने पहला जानी हालात ठीक सन, तनख्वाह सही सन, रेट भी ठीक सी। तो लेकिन जड़ा नहीं हूँ तुर्की दे विच, एक तो अनलीगल जड़े लड़के रह रहे ना, उन्होंने वास्ते बहुत ज़्यादा सख्ती है, बहुत ज़्यादा सख्ती है मेरे वास्ते भी, क्योंकि मैं इनलीगल हाँ। तो बाकी गल है मतलब भाई तुर्की दे विच काम कारोबार की हिसाब किताब है, तुर्की दे विच जड़ा काम नहीं उहदी ते बिल्कुल ही नहीं ना टेंशन। जड़े बंदे आखदे ने तुर्की दे विच काम कोई नहीं, वो बिल्कुल साफ सुथरा झूठ है। तो इत्थे पेंटा का काम है, बूटा का काम है, उस तो बाद हर किस्म का मतलब काम है, बंदियां दी जरूरत भी है। तो बाकी उसका ना कि जड़ा TRC सारा कुछ वो भाई रन पता है, तुम मजीद दस दें। TRC अजकल कानून बहुत ज़्यादा सख्त कर दिए ने तुर्की ने, तो इस वजह तो TRC बंद हो गई, बना के नहीं दे रहे। इस वजह तो TRC का मतलब हिसाब किताब ही कौन कह रहे TRC बना के देने या नहीं बना के देंगे, ये झूठ। TRC बिल्कुल बंद हो गई है, गलबात ही कोई, $4 लाख लैके इन्वेस्ट करो तो TRC बने दी, हम $4 लाख जो बंदे को बेवकूफी से आके साल का कार्ड बनवाए, तो फिर 3000 लीरे से 3500 लीरे तनखा से लग जाए, ठीक है, वो फिर बेवकूफी वाली गल है। इस वजह तो जोड़े बंदे तुर्की आना चाह रहे हैं, कोई कह रहे हैं जान TRC बना के नहीं आते, बिल्कुल झूठ है। TRC बंद हो गई है पिछले इस महीने की 12 तरीक की, पता नहीं पिछले महीने की 12 अप्रैल तो बंद हो गई TRC। जिन्हें अगर अप्लाई होने वो भी रिजेक्ट हो रही हैं, बंदे बहुत बहुत पुराने ने, उन्हें सारे रिजेक्ट हो गई, वो इन समझो वो बिल्कुल परेशान ने, सिर फट के बैठे ने, बस साढ़े नाल की हो गया, ऐसे हालात ने तुर्की के। तो कम नहीं नजर नाल भी कम भी इतने जोड़ा वो कम लाभ जाता, लेकिन तनखावान नहीं ठीक देंगे, इलीगल हाँ अभी जोड़े ज़्यादातर इलीगल बंदे ने इतने, इस वजह तो तनखावान नहीं सही देंगे। मैं लीगल भी हाँ, मैंने भी उन्हें इन्होंने नज़र नाल ही देनी है, जी इन्हें दे रहे वही मैंने भी देनी है, ठीक। मतलब 3500 दे रहे हैं या 3800 दे रहे हैं, 4000 दे रहे हैं, 3000 दे रहे हैं, जो इतने भी दे रहे हैं 2000 खर्चा आ रहा है, 2000 लीरा 50 किलो भी 1800 लीरा वो 20000 रुपया बनता, 20000 रुपया पूरा 12 घंटे ड्यूटी करके सुबह 8 तो लैके रात 8 बजे तक 12 घंटे ड्यूटी करके असी 20000 रुपया पाकिस्तान भेज भी दई कोई रुपये, कितना बंदा मेहनत पाकिस्तान करे वो भी 30-40000 रुपया बंदा बना लेता। इस वजह तो जोड़े भी आ रहे हैं तुर्की इतने आ रहे हैं, वो यूनान जान, इटली जान, अगे जाने की कोशिश कर, TRC जे एजेंट कह रहे हैं असं बना के दे रहे हैं, या जाओ तुर्की वीजा लवा के दे रहे हैं, TRC बना, बिल्कुल झूठ बोल रहे हैं, क्योंकि जैसे तुम अप्लाई कर देना है उसके बाद तुम्हारी फीस तो उन्हें वापस देनी कौन नहीं, उन्हें 3-4000 लीरा तुम्हारे को ले लेना है, 50-60000 रुपया हूँ तो 70 भी ला रहे हैं, 80 भी ला रहे हैं। इस वजह तो जो पैसे दे देने वो तुम्हारे जाया जाने, ठीक है। इस वजह तो TRC का बिल्कुल झूठ है, बिल्कुल झूठ है, बिल्कुल झूठ है। जोड़े बंदे तुर्की आ रहे हैं, आना चाह रहे हैं, डंकी तो आ रहे हैं, गारा लैन पैसे अफोर्ड कर, यूनान दे अफोर्ड कर सकते हैं, बिल्कुल ही नहीं आना, क्योंकि हूँ डंकी वाले बिल्कुल सफाया कर, पाकिस्तानी नहीं अफगानी जेड़े मतलब उन्हें रिहायश जिन्हें दी है, जो सूरियन ने मतलब उन्हें आप मतलब इन्होंने दी है, भाई तुम रहो मसला नहीं टेंशन नहीं, हूँ सूरियन जड़े उन्होंने भी डिपोर्ट करी जा रहे हैं, करी जा रहे हैं, इस हद तक सख्ती होगी। तो बेहतर यही है भाई जे भरा डंकी ला के होंगे ना, वो बिल्कुल भी जहाँ नहीं ये गल जेहन चो कढ़ दौ, भाई डंकी ला के जाने तो तुर्की मतलब सैटल होना सारे मतलब ख्याल जी जेहन चो कढ़ दौ, मतलब सख्ती बहुत ज़्यादा 2023 हो रहे हैं, तुम्हें पता ही है सारे तुर्की बहुत ज़्यादा सख्ती होगी, 2023 ने आजाद हो जाना, इस वजह तो बहुत ज़्यादा सख्ती कर दी, नागो कोई साढ़े अपने पाकिस्तानी नहीं मेहरबानियां
ਕੁਝ ਅਫਗਾਨੀਆਂ ਦੀਆਂ ਮਿਹਰਬਾਨੀਆਂ ਨੇ ਇਹ ਤੇ ਆ ਕੇ ਦੋ ਨੰਬਰ ਕੰਮ ਕਰਦੇ ਨੇ ਮਤਲਬ ਲੁੱਟਦੇ ਨੇ ਮੋਬਾਈਲ ਚੋਰੀ ਕਰ ਲਿਆ ਯੇ ਵੋ ਕਰ ਲਿਆ ਹੁਣ ਦੋ ਪਿੱਛੇ ਜਿਹਾ ਨਾ ਸਖਤੀ ਜ਼ਿਆਦਾ ਇਸ ਵਜ੍ਹਾ ਤੋਂ ਪਾਕਿਸਤਾਨੀਆਂ ਤੇ ਕਰ ਦਿੱਤੀ ਹਾਲਾਂਕਿ ਪਾਕਿਸਤਾਨੀ ਤੇ ਤੁਰਕੀ ਬਰਾਦਰ ਮੁਲਕ ਨੇ ਇਸਲਾਮੀ ਮੁਲਕ ਵੀ ਨੇ ਠੀਕ ਹੈ ਅਫਗਾਨਿਸਤਾਨੀ ਵੀ ਹੈ ਲੇਕਿਨ ਅਫਗਾਨਿਸਤਾਨ ਵਾਲੇ ਬਹੁਤ ਜ਼ਿਆਦਾ ਇੱਥੇ ਦੋ ਨੰਬਰ ਕੰਮ ਕਰਦੇ ਨੇ ਸੇਫਾਂ ਲਾ ਲੈਂਦੇ ਨੇ ਪਾਕਿਸਤਾਨੀਆਂ ਨੂੰ ਮਾਰ ਕਟਾਈ ਯੇ ਵੋ ਲੇਕਿਨ ਪਾਕਿਸਤਾਨ ਵਾਸਤੇ ਫਿਰ ਵੀ ਤੁਰਕੀ ਬਹੁਤ ਅੱਛਾ ਮੁਲਕ ਸੀ ਲੇਕਿਨ ਇਹ ਲੜਕੀਆਂ ਦੀਆਂ ਵੀਡੀਓ ਬਣਾਉਂਦੇ ਸਨ ਟਿਕਟਾਕ ਤੇ ਵਾਇਰਲ ਕਰਦੇ ਸਨ ਮਤਲਬ ਮੂਵਮੈਂਟ ਸਾਰੇ ਨੇ ਜਿਨ੍ਹਾਂ ਦੀ ਵਜ੍ਹਾ ਤੋਂ ਮਤਲਬ ਬਈ ਜਿਹਦੀ ਵਜ੍ਹਾ ਤੋਂ ਫਿਰ ਉਹਨਾਂ ਬਹੁਤ ਜ਼ਿਆਦਾ ਸਖਤੀ ਇਹਨਾਂ ਨਿਊਜ਼ ਵਗੈਰਾ ਚਲਾਈ ਹੈ ਪਾਕਿਸਤਾਨੀਆਂ ਵਾਸਤੇ ਬਸ ਦੋ ਤਿੰਨ ਪਾਕਿਸਤਾਨੀਆਂ ਨੂੰ ਵੀਡੀਓ ਬਣਾਉਂਦੇ ਸਨ ਉਹ ਫਿਰ ਇਸ ਵਜ੍ਹਾ ਤੋਂ ਇਹਨਾਂ ਬਹੁਤ ਜ਼ਿਆਦਾ ਸਖਤੀ ਕਰ ਦਿੱਤੀ ਜਿੱਥੇ ਵੀ ਕੋਈ ਇਲੀਗਲ ਬੰਦਾ ਨਜ਼ਰ ਆਉਂਦਾ ਚੁੱਕ ਰਿਪੋਰਟ ਹੁਣ ਦੋ ਤਿੰਨ ਦਿਨ ਨੀਡ ਦੇ ਸਨ ਅਸੀਂ ਗਏ ਵੀ ਹਾਂ ਲੇਕਿਨ ਉੱਥੇ ਵੀ ਉਹਨਾਂ ਡੈਵੋ ਲਾਈਆਂ ਪੁਲਿਸ ਵਾਲੀ ਲਾਈਆਂ ਠੀਕ ਹੈ ਉਹ ਫੜ ਫੜ ਗਏ ਡਾਇਵਰਟ ਵਾਪਸ ਕੈਂਪ ਜਾਂ ਡਿਪੋਰਟ ਕੈਂਪ ਡਿਪੋਰਟ ਇਸ ਵਜ੍ਹਾ ਤੋਂ ਹਾਲਾਤ ਬਹੁਤ ਜ਼ਿਆਦਾ ਸਖਤ ਹੋ ਗਏ ਪਾਕਿਸਤਾਨੀਆਂ 'ਤੇ ਵੀ ਅਤੇ ਅਫਗਾਨੀਆਂ 'ਤੇ ਸੂਰੀਆਂ 'ਤੇ ਸਾਰਿਆਂ 'ਤੇ ਜਿਹੜੇ ਮਤਲਬ ਇੱਥੇ ਜ਼ੁਬਾਨ ਜਿਹੜੇ ਵੀ ਇਲੀਗਲ ਨੇ ਟੀ ਆਰ ਸੀ ਦੀ ਵੀ ਕੋਈ ਗੱਲਬਾਤ ਨਹੀਂ ਅਤੇ ਤੁਰਕੀ ਜਿਹੜੀ ਡੰਕੀ ਲਾ ਕੇ ਆ ਰਹੇ ਨੇ ਉਹ ਆਏ ਨਹੀਂ ਹੁਣ ਅਸੀਂ ਡਕਟ ਸਕਦੇ ਨਹੀਂ ਕਿਉਂਕਿ ਅਸੀਂ ਵੀ ਰਹੇ ਹਾਂ ਸਾਡਾ ਵੀ ਦਿਲ ਕਰਦਾ ਸੀ ਤੁਰਕੀ ਜਾਈਏ ਤੁਰਕੀ ਜਾਈਏ ਆਓ ਤੁਰਕੀ ਜਿਹਦਾ ਦਿਲ ਕਰੇ ਏਜੰਟ ਨਾਲ ਗੱਲ ਕਰੋ ਦੂਸਰੇ ਦਿਨ ਤੀਸਰੇ ਦਿਨ ਅੱਗੇ ਟੁਰ ਜਾਓ ਹੁਣ ਵੀਜ਼ੇ ਦੀਆਂ ਸਖਤੀਆਂ ਕਰ ਦਿੱਤੀਆਂ ਨਾ ਵੀਜ਼ਾ ਜਿਹੜਾ ਵਿਜ਼ਿਟ ਵੀਜ਼ਾ ਲੱਭਦਾ ਅਸੀਂ ਲੈ ਕੇ ਆਏ ਹਾਂ ਉਹ ਵੀ ਸਖਤੀ ਕਰ ਦਿੱਤੀ ਨਾ ਮਤਲਬ ਵਿਜ਼ਿਟ ਵੀਜ਼ੇ 'ਤੇ ਵੀ ਇਹਨਾਂ ਬਹੁਤ ਜ਼ਿਆਦਾ ਸਖਤੀ ਕਰ ਦਿੱਤੀ ਹੈ ਬਹੁਤ ਜ਼ਿਆਦਾ ਮਤਲਬ ਅਕਾਊਂਟ 'ਚੋਂ ਕਰਵਾਓ ਬੈਂਕ ਸਟੇਟਮੈਂਟ ਜੂਠ ਹੋਣ ਇੱਥੇ ਨਾ ਤੁਰਕੀ ਸੈਟਿੰਗ ਸੈਟਲ ਹੋਣ ਦਾ ਤੁਰਕੀ 'ਤੇ ਕੋਈ ਇੰਨੀ ਗੱਲਬਾਤ ਨਹੀਂ ਹੋ ਰਹੀ ਅਤੇ ਯੂਨਾਨ ਜਿਹੜੇ ਜਾਂਦੇ ਨੇ ਉਹ ਯੂਨਾਨ ਵਾਸਤੇ ਬਹੁਤ ਜ਼ਿਆਦਾ ਸਖਤੀ ਹੋਈ ਹੈ ਹੁਣ ਮੁੜੇ ਸਾਡੇ ਕੋਲ ਗੇਮ 'ਤੇ ਤਿੰਨ ਚਾਰ ਟੰਕੀਆਂ ਨਾਲ ਟਰਾਈ ਕੀਤੀਆਂ ਨਹੀਂ ਗਏ ਫਿਰ ਵਾਪਸ ਆ ਜਾਏ ਯੂਨਾਨ ਵਾਲਿਆਂ ਡਰੋਨ ਕੈਮਰੇ ਲੈ ਲੈਣ ਗੱਡੀਆਂ ਲੈ ਲਈਆਂ ਕੁੱਤੇ ਰੱਖੇ ਨਾ ਮਤਲਬ ਬਹੁਤ ਜ਼ਿਆਦਾ ਸਖਤੀ ਯੂਨਾਨ ਦੀ ਇੱਥੇ ਇੱਕ ਹੀ ਗੇਮ ਹੁਣ ਜਾਣੀ ਹੈ ਛੇਪ ਦੀ ਗੇਮ ਆਉਣੀ ਹੈ ਤੁਰਕੀ ਤੋਂ ਛੇਪ ਦੀ ਉਹ ਵੀ ਮੁਕਦਰਾਂ ਦੀ ਗੱਲ ਹੈ ਪਹੁੰਚਣਾ ਨਹੀਂ ਪਹੁੰਚਣਾ ਇੱਥੋਂ ਨਿਕਲਦੇ ਹੋ ਰਸਤੇ 'ਤੇ ਭੜੀ ਜਾਂਦੇ ਹੋ ਰਿਪੋਰਟ ਹੋ ਜਾਂਦੇ ਹੋ ਕੈਂਪ ਲੱਗ ਜਾਂਦੇ ਹੋ ਦਲੀਲ ਹੁੰਦੇ ਹੋ ਮਤਲਬ ਜ਼ਲਾਲਤ ਹੀ ਹੈ ਉਸ ਤੋਂ ਅੱਗੇ ਮਤਲਬ ਤੁਸੀਂ ਜਾਂਦੇ ਹੋ ਸਮੁੰਦਰ 'ਚ ਬਹਿ ਜਾਂਦੇ ਹੋ ਸਮੁੰਦਰ 'ਚ ਛੇਪ ਤੋਂ ਆਉਣਾ ਰਹਿਣਾ ਵੱਡਾ ਛੇਪ ਨਿੱਕਾ ਹੁੰਦਾ ਜਿੱਥੇ 50 ਬੰਦਾ ਹੁੰਦਾ ਉੱਥੇ 100-150 ਬੰਦਾ ਪਾ ਦਿੰਦੇ ਨੇ ਅੱਲਾ ਨਾ ਕਰਿਆ 9 ਦਿਨ ਦਾ ਰਸਤਾ ਹੁੰਦਾ ਛੇਪ ਖਰਾਬ ਹੋ ਜਾਏ ਛੇਪ 'ਚ ਕੋਈ ਖਰਾਬੀ ਬਣ ਜਾਏ ਸਮੁੰਦਰ ਹੁੰਦਾ ਕੋਈ ਆਸੇ ਪਾਸੇ ਨਾ ਹੋਵੇ ਜਾਂ ਛੇਪ ਹੁਣ ਲੜਕਾ ਕਹਿ ਰਿਹਾ ਸੀ ਛੇਪ ਪਾਟ ਵੀ ਜਾਂਦੇ ਨੇ ਠੀਕ ਹੈ ਛੇਪ ਡੁੱਬ ਜਾਂਦੇ ਨੇ 100 ਵਜ੍ਹਾ ਹੁੰਦੀਆਂ ਸੋ ਮਤਲਬ ਇਹ ਪਰੇਸ਼ਾਨੀਆਂ ਰਾਹ 'ਚ ਹੁੰਦੀਆਂ ਨੇ ਇਸ ਵਜ੍ਹਾ ਤੋਂ ਵੇਖ ਤੱਕ ਜਿਹੜਾ ਵੀ ਕੰਮ ਕਰਨਾ ਜਿਹੜੀ ਵੀ ਗੇਮ ਕਰਨੀ ਹੈ ਹੁਣ ਸਿਰਫ ਛੇਪ ਦੀ ਗੇਮ ਰਹਿ ਗਈ ਅਸੀਂ ਆਹ ਵੀ ਹੋ ਸਕਦਾ ਛੇਪ ਦੀ ਗੇਮ ਜਲਦੀ ਕਰੀਏ ਇਹ ਭਾਈ ਵੀ ਤਾਂ ਮੈਂ ਵੀ ਅਤੇ ਜੇ ਕੀਤੀ ਤਾਂ ਇਨਸ਼ਾਅੱਲਾ ਉਹ ਵੀ ਵੀਡੀਓ ਬਣਾ ਕੇ ਅਪਲੋਡ ਕਰਾਂਗੇ ਅਤੇ ਇਸ ਵਜ੍ਹਾ ਤੋਂ ਮਤਲਬ ਜਿਹੜੀ ਵੀ ਗੱਲ ਹੈ ਨਾ ਹੁਣ ਤੁਰਕੀ ਜਾਣ ਦੀ ਤੁਰਕੀ 'ਤੇ ਕੋਈ ਬੱਚਤ ਹੀ ਨਹੀਂ ਤਨਖਾਹਾਂ ਬਿਲਕੁਲ ਥੋੜੀਆਂ ਦਿੰਦੇ ਨੇ ਇੱਥੇ ਇਸਤੰਬੋਲ ਅਤੇ ਕਈ ਤਾਂ ਦਿੰਦੇ ਵੀ ਨਹੀਂ ਹਫ਼ਤਾ ਡੇਢ ਲਾ ਲਵੀਏ ਥੱਲੇ ਵੀ ਰੱਖ ਲੈਂਦੇ ਨੇ ਇਸਤੰਬੋਲ ਬਹੁਤ ਜ਼ਿਆਦਾ ਗੰਦਗੀ ਹੈ ਇਸ ਵਜ੍ਹਾ ਤੋਂ ਇਹਨਾਂ ਨਹੀਂ ਸਮਝ ਆ ਗਈ ਸਾਰੇ ਪਾਕਿਸਤਾਨੀਆਂ ਦੀ ਪਾਕਿਸਤਾਨੀ ਸਿਆਣੇ ਬਣਦੇ ਨੇ ਇਹ ਵੀ ਸਿਆਣੇ ਬਣ ਗਏ ਅਤੇ ਬਜਟ ਵਾਲੀ ਇੱਥੇ ਗੱਲ ਕਰ ਕੋਈ ਬੰਦੇ ਪੁੱਛਦੇ ਨੇ ਕਿਤਨਾ ਬਚਾ ਰਹੇ ਹੋ 50,000 ਬਚਾ ਰਹੇ ਹੋ 70,000 ਬਚਾ ਰਹੇ ਹੋ ਭਾਈ ਇੱਥੇ 20,000 ਰੁਪਇਆ ਖਰਚੇ ਕੱਢ ਕੇ 20,000 ਬਚਾਉਂਦੇ 20,000 ਤੋਂ ਉੱਚੇ ਨਹੀਂ ਬਚਾ ਸਕਦੇ ਉਹ ਵੀ ਇਹ ਨਹੀਂ ਸਮਝੋ ਵਾ ਮੈਸ ਮੁਸ ਦੇ ਕੇ ਕਿਰਾਇਆ ਦੇ ਕੇ ਕੋਈ ਯਸ਼ ਯੂਸ਼ ਕਰਕੇ ਨਹੀਂ ਕੋਈ ਕੱਪੜੇ ਜੁੱਤੀ ਲੈ ਕੇ ਨਹੀਂ 20,000 ਬਚਾਉਣਾ ਜੇ ਸਾਰਾ ਕਰਕੇ ਬਚਾਉਣਾ ਜੀ ਮੁੜ 10-15,000 ਹੀ ਬਚਣਾ ਉਹ ਯਾਸ਼ੀ ਕਰੋ ਤੇ ਫਿਰ 10,000 ਤੁਸੀਂ ਬਚਾ ਵੀ ਲਿਆ 12 ਘੰਟੇ ਡਿਊਟੀ ਕਰਕੇ ਤੇ ਉਹ ਬਚਤ ਤੇ ਕੋਈ ਨਾ ਇਸ ਵਜ੍ਹਾ ਤੋਂ ਰੋਜ਼ ਮਹਿੰਗਾਈ ਹੋ ਰਹੀ ਹੈ ਕਿੱਡੋ ਡੱਡ 18 ਸੀ ਜਿਹੜਾ ਮੈਂ ਆਇਆ ਸੀ ਅਤੇ ਹੁਣ ਉਹ 16 ਰੁਪਇਆਂ ਦਾ ਹੋ ਗਿਆ 8x16 ਹੋ ਗਿਆ ਠੀਕ ਹੈ ਮੈਂ ਆਇਆ 3 ਮਹੀਨੇ ਹੋਏ ਮਤਲਬ ਪਰਸੋਂ 14 ਦਾ ਸੀ ਆਈ 16 ਦਾ 2 ਦਿਨਾਂ 'ਚ 2 ਰੁਪਈਏ ਇਸ ਤਰ੍ਹਾਂ ਮਹਿੰਗਾਈ ਇੱਥੇ ਹੋ ਰਹੀ ਹੈ ਅਤੇ ਤਨਖਾਹਾਂ ਉਤਨੀਆਂ ਹੀ ਦੇ ਰਹੇ ਨੇ ਇਸ ਵਜ੍ਹਾ ਤੋਂ ਤੁਰਕੀ ਆਉਣ ਤੋਂ ਪਹਿਲੇ ਇੱਕ ਵਾਰੀ ਸੋਚੋ ਇੱਥੇ ਪਾਕਿਸਤਾਨੀਆਂ ਦੇ ਮਤਲਬ ਕਾਰਨਾਮੇ ਹੀ ਆਸਨ ਅਤੇ ਇਸ ਵਜ੍ਹਾ ਤੋਂ ਇਤਿਹਾਸ ਕਰੋ ਸਾਰੇ ਬਾਈ ਇਹ ਵੀਡੀਓ ਜਿਹੜੀ ਇਹ ਜਿਹੜੇ ਬਾਈ ਕਹਿੰਦੇ ਸਨ ਉਹਨਾਂ ਵਾਸਤੇ ਤੁਰਕੀ ਆਉਣਾ ਚਾਹੁੰਦੇ ਜਾਂ TRC ਵਾਸਤੇ ਜਾਂ ਅੱਗੇ ਜਿਹੜੇ ਜਾ ਰਹੇ ਬਾਈ ਹੋਰੀ ਬਾਕੀ ਅੱਲਾ ਖੈਰ ਰੱਖੇ ਅਸੀਂ ਵੀ ਜਾਣਾ ਸਾਰੇ ਭਾਈਆਂ ਦੀ ਦੁਆਵਾਂ ਦੀ ਲੋੜ ਹੈ ਅਤੇ ਤੁਸੀਂ ਭਾਈ ਹੋਰਾਂ ਵੀ ਜਾਣਾ ਬਿਲਕੁਲ ਜੀ ਜ਼ਰੂਰ ਇਨਸ਼ਾਅੱਲਾ ਸਾਡੇ ਵਾਸਤੇ ਵੀ ਦੁਆ ਕਰਨੀ ਅੱਲਾ ਪਾਕ ਖੈਰ ਖੈਰੀਅਤ ਨਾਲ ਪਹੁੰਚਾਵੇ ਅਤੇ ਰਲ ਕੇ ਨਿਕਲਾਂਗੇ ਇਨਸ਼ਾਅੱਲਾ ਇਟਲੀ ਵਾਲੀ ਗੇਮ ਤੱਕ ਖਾਸ ਬੈਠਦੇ ਇਨਸ਼ਾਅੱਲਾ ਜਲਦੀ ਜਾਵਾਂਗੇ ਅਤੇ ਗਏ ਤਾਂ ਵੀਡੀਓ ਵੀ ਇਨਸ਼ਾਅੱਲਾ ਬਣਾਓ ਨੇ ਅੱਲਾ ਖੈਰ ਰੱਖੀ ਤੇ ਜ਼ਿੰਦਗੀ ਰਹੀ ਤੇ ਅਤੇ ਵੀਡੀਓ ਵੀ ਬਣਾਵਾਂ ਤੇ ਫਿਰ ਸਾਰੇ ਭਾਈਆਂ ਕਿਉਂ ਵੀ ਸ਼ੇਅਰ ਕਰਨ ਦੇ ਕੀ ਵਾਕਏ ਹੁੰਦੇ ਨੇ ਕੀ ਹੁੰਦੇ ਨੇ ਅੱਲਾ ਖੈਰ ਕੀਤੀ ਪਹੁੰਚ ਗਏ ਮੰਜ਼ਿਲ ਮਕਸੂਦ 'ਤੇ ਆਪਣੀ ਅਤੇ ਇਸ ਵਜ੍ਹਾ ਤੋਂ ਇਹ ਵੀਡੀਓ ਮਤਲਬ ਖਤਮ ਕਰਦੇ ਹਾਂ ਅਤੇ ਜਲਦੀ ਕੋਈ ਨਵਾਂ ਵਲੌਗ ਤੁਰਕੀ ਦੇ ਬਾਰੇ ਲੈ ਕੇ ਆਵਾਂਗੇ ਅਤੇ ਇਹ ਮੈਂ ਵੀਡੀਓ ਸ਼ੁਰੂ ਉਰਦੂ 'ਚ ਕੀਤੀ ਸੀ ਲੇਕਿਨ ਫਿਰ ਅੱਗੋਂ ਆ ਕੇ ਪੰਜਾਬੀ 'ਚ ਕਿਉਂਕਿ ਜ਼ਿਆਦਾਤਰ ਸਾਡੇ ਆਪਣੇ ਪੰਜਾਬੀ ਲੋਕ ਡੰਕੀ ਲਾ ਕੇ ਆਉਂਦੇ ਨੇ ਅਤੇ ਮੈਂ ਕਿਹਾ ਉਹਨਾਂ ਨੂੰ ਜ਼ਿਆਦਾਤਰ ਸਹੀ ਤਰ੍ਹਾਂ ਸਮਝਾ ਸਕੀਏ ਪੰਜਾਬੀ 'ਚ ਬੋਲ ਕੇ ਅਤੇ ਇਸ ਵਜ੍ਹਾ ਤੋਂ ਪੰਜਾਬੀ ਵੀ ਲਾ ਕੇ ਅਤੇ
ठीक है फिर इंशाल्लाह जल्दी नवी वीडियो मिला दे गलबात करा दे गप शप लावा दे इन्फॉर्मेशन वीडियो दे दे या फिर कोई यार ते फिरन टुरन वाली वीडियो दे दे सच्ची बहुत ज्यादा होई है ना भाई जाना नहीं मैं कल्ले फिर किधर जाना ते जल्दी नवी वीडियो मिला दे उस टाइम तक दुआ याद रखे ते अल्लाह हाफिज़।